ਅੱਜ ਆਪਣੇ ਕੋਲ ट्रैक्टर ਆਪਾਂ ਹੁਣ पट्टन लगे जी। ਇਹਦੀ ਕੰਨੀ ਸੰਭੇ थोड़े ਨਾਲ ਕੰਨੀ ਦਿੱਤੀ ਆਪਾਂ ਪੱਟ। ਹੁਣ ਲੱਗੇ ਆਪਾਂ टायर खोलन। टायर क्योंकि बहुत चौड़ा टायर हैगा 1428 ਦਾ ਅਲਾਇੰਸ कंपनी ਦਾ। हलो अपना टायर भी खुल गया। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਨਵੀਂ ਟੂਬ 1428 ਦੀ JK ਦੀ। हलो टूब गई अपनी तय। ਹੁਣ ਲਾਵਾਂਗੇ ਆਪਾਂ ਸਰਫ क्योंकि फिट सौखा हो जाए। आलो हो गया अपना फिट जी। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਵਾ। ਆਪਣੀ ਹਵਾ ਵੀ ਹੋ ਗਈ ਪੂਰੀ ਜੀ।